ਇੱਕ ਦੇਸ਼ ਜਿਹੜਾ ਉੱਥੇ ਦੀ ਗੁੰਡਾਗਰਦੀ ਤੋਂ, ਤਾਨਾਸ਼ਾਹੀ ਤੋਂ ਬਹੁਤ ਪਰੇਸ਼ਾਨ ਹੈ। ਇੱਕ ਦਿਨ ਲੱਖਾਂ ਲੋਕ ਇੱਕ ਚੌਂਕ ਦੇ ਵਿੱਚ ਇਕੱਠੇ ਹੁੰਦੇ ਨੇ ਅਤੇ ਇਸ ਭੀੜ ਦੇ ਵਿੱਚ ਇੱਕ ਨੌਜਵਾਨ ਅੱਗੇ ਆਉਂਦਾ ਅਤੇ ਆਪਣੇ ਵਿਚਾਰ ਰੱਖਦਾ। ਲੋਕ ਉਸ ਦੇ ਵਿਚਾਰਾਂ ਨੂੰ ਪਸੰਦ ਕਰਦੇ ਨੇ ਅਤੇ ਉਹ ਨੇਤਾ ਵਜੋਂ ਚੁਣਿਆ ਜਾਂਦਾ। ਕਹਾਣੀ ਨੂੰ ਅੱਗੇ ਲੈ ਕੇ ਜਾਂਦੇ ਹਾਂ ਕਿ ਜਿਹੜਾ ਇੱਕ ਨੌਜਵਾਨ ਤਾਨਾਸ਼ਾਹੀ ਬਦਮਾਸ਼ੀ ਦੇ ਖਿਲਾਫ ਸੀ, ਅੱਧ ਉਮਰੇ ਜਾ ਕੇ ਜੇ ਖੁਦ ਇੱਕ ਤਾਨਾਸ਼ਾਹ ਬਣ ਜਾਵੇ ਤਾਂ ਤੁਸੀਂ ਕੀ ਕਰੋਗੇ? ਯੂਰੋਪ ਦਾ ਇੱਕ ਦੇਸ਼ ਹੈ ਹੰਗਰੀ, ਜਿਸ ਦੀ ਰਾਜਧਾਨੀ ਹੈ ਬੁਡਾਪੈਸਟ, ਜਿੱਥੇ ਲੋਕ ਅਕਸਰ ਘੁੰਮਣ ਫਿਰਨ ਜਾਂਦੇ ਨੇ। ਇੱਥੋਂ ਤੱਕ ਕਿ ਉੱਥੇ ਕਈ ਫਿਲਮਾਂ ਦੀ ਵੀ ਸ਼ੂਟਿੰਗ ਹੋਈ ਹੈ। ਸਿਰਫ ਇੰਨਾ ਹੀ ਨਹੀਂ, ਉੱਥੋਂ ਦਾ ਨਜ਼ਾਰਾ ਦੇਖਦੇ ਹੀ ਬਣਦਾ। ਅੱਜ ਇਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਹੰਗਰੀ ਦੀ। ਦੋ ਹੰਗਰੀ ਦੇ ਵਿੱਚ ਇੱਕ ਗੱਲ ਚੱਲਦੀ ਹੈ ਕਿ ਈਯੂ ਯਾਨੀ ਕਿ ਯੂਰੋਪੀਅਨ ਯੂਨੀਅਨ ਨੂੰ ਜੁਆਇਨ ਕੀਤਾ ਜਾਵੇ ਜਾਂ ਨਹੀਂ। ਲੋਕਾਂ ਦਾ ਹੁੰਗਾਰਾ ਮਿਲਦਾ ਅਤੇ 2004 ਦੇ ਵਿੱਚ ਹੰਗਰੀ ਈਯੂ ਨਾਲ ਮਿਲ ਜਾਂਦਾ। ਈਯੂ ਚਾਹੁੰਦਾ ਸੀ ਕਿ ਸਾਰੇ ਲੋਕ ਇੱਕ ਚੰਗੀ ਡੈਮੋਕ੍ਰੇਸੀ ਨੂੰ ਅਪਣਾਉਣ, ਪਰ ਬੀਤੀ 30 ਮਾਰਚ ਨੂੰ ਹੰਗਰੀ ਨੇ ਕੁਝ ਐਸਾ ਕੀਤਾ ਕਿ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਹੰਗਰੀ ਨੇ ਆਪਣੇ ਦੇਸ਼ ਦੇ ਵਿੱਚੋਂ ਲੋਕਤੰਤਰ ਹੀ ਖਤਮ ਕਰਤਾ ਅਤੇ ਬਹਾਨਾ ਬਣਾਇਆ ਕਰੋਨਾ ਦਾ। ਹੰਗਰੀ ਦੇ ਸੰਸਦੀ ਲੋਕਾਂ ਨੇ ਪ੍ਰਧਾਨ ਮੰਤਰੀ ਨੂੰ ਹਮੇਸ਼ਾ ਦੇ ਲਈ ਇੱਕ ਪਾਵਰ ਦੇ ਦਿੱਤੀ ਅਤੇ ਵੋਟਾਂ ਵੀ ਖਤਮ ਕਰ ਦਿੱਤੀਆਂ ਅਤੇ ਇਸ ਦੇ ਨਾਲ ਹੀ ਨਾਲ ਆਪਣੀ ਮਰਜ਼ੀ ਦੇ ਕਾਨੂੰਨ ਬਣਾਉਣ ਦਾ ਵੀ ਹੱਕ ਦਿੱਤਾ। ਹੁਣ ਇਹ ਸਭ ਰਾਤੋ ਰਾਤ ਨਹੀਂ ਸੀ ਹੋਇਆ, ਬਲਕਿ ਕਈ ਲੰਬੇ ਸਮੇਂ ਤੋਂ ਇੱਕ ਪਾਰਟੀ ਇਸ ਚੀਜ਼ ਦੀ ਉਡੀਕ ਦੇ ਵਿੱਚ ਸੀ। ਬਸ ਲੋੜ ਸੀ ਇੱਕ ਚੰਗੇ ਸਮੇਂ ਦੀ। ਹੰਗਰੀ ਦੇ ਪ੍ਰਧਾਨ ਮੰਤਰੀ ਦਾ ਨਾਮ ਹੈ ਵਿਕਟਰ ਓਰਬਾਨ। ਓਰਬਾਨ ਨੇ ਲੋਕਪ੍ਰਿਯਤਾ 16 ਜੂਨ ਸੰਨ 1979 ਦੇ ਵਿੱਚ ਹੀ ਹਾਸਲ ਕਰ ਲਈ ਸੀ, ਜਦੋਂ ਤਕਰੀਬਨ 2.5 ਲੱਖ ਲੋਕ ਸੋਵੀਅਟ ਦੇ ਲਈ ਪ੍ਰਦਰਸ਼ਨ ਕਰਨ ਲਈ ਇੱਕ ਜਗ੍ਹਾ 'ਤੇ ਇਕੱਠੇ ਹੋਏ ਸੀ। ਓਰਬਾਨ ਨੇ ਉਸ ਇਕੱਠ ਵਿੱਚ ਇੱਕ ਸਪੀਚ ਦਿੱਤੀ ਅਤੇ ਸੋਵੀਅਟ ਦੀ ਸੈਨਾ ਨੂੰ ਉੱਥੋਂ ਦਫ਼ਾ ਹੋਣ ਲਈ ਕਿਹਾ ਅਤੇ ਇੱਕ ਸਰਕਾਰ ਬਣਾਉਣ ਦੀ ਵੀ ਗੱਲ ਕੀਤੀ। ਓਰਬਾਨ ਦੀ ਉਸ ਸਪੀਚ ਤੋਂ ਬਾਅਦ ਓਰਬਾਨ ਰਾਤੋਂ ਰਾਤ ਮਸ਼ਹੂਰ ਹੋ ਗਿਆ ਅਤੇ ਸੰਨ 1990 ਦੇ ਵਿੱਚ ਸੰਸਦ ਚੁਣਿਆ ਗਿਆ ਅਤੇ 1993 ਦੇ ਵਿੱਚ ਫੀਡੈਸਟ ਪਾਰਟੀ ਦਾ ਮੁਖੀਆ ਵਜੋਂ ਚੁਣਿਆ ਗਿਆ। ਸੰਨ 1994 ਦੇ ਵਿੱਚ ਇਲੈਕਸ਼ਨਸ ਹੁੰਦੇ ਨੇ, ਪਰ ਵੋਟਾਂ ਘੱਟ ਹੋਣ ਕਾਰਨ ਫੀਡੈਸਟ ਪਾਰਟੀ ਦੀ ਸੀਟਾਂ ਨਹੀਂ ਆਉਂਦੀਆਂ ਅਤੇ ਓਰਬਾਨ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੰਦਾ। ਹਾਰ ਤੋਂ ਬਾਅਦ ਉਹ ਹੋਰ ਕੱਟੜਵਾਦੀ ਅਤੇ ਧਾਰਮਿਕ ਹੁੰਦਾ ਜਾਂਦਾ। 1986 'ਚ ਓਰਬਾਨ ਦਾ ਵਿਆਹ ਹੁੰਦਾ ਕੋਰਟ ਦੇ ਵਿੱਚ, ਪਰ 1996 ਦੇ ਵਿੱਚ ਉਹ ਧਾਰਮਿਕ ਤਰੀਕੇ ਨਾਲ ਦੁਬਾਰਾ ਵਿਆਹ ਕਰਾਉਂਦਾ ਕਿਉਂਕਿ ਓਰਬਾਨ ਨੂੰ ਪਤਾ ਸੀ ਕਿ ਲੋਕਾਂ ਦਾ ਦਿਲ ਕਿਵੇਂ ਜਿੱਤਣਾ, ਜਿਸ ਦਾ ਫਲ ਉਹਨੂੰ 1998 ਦੀ ਇਲੈਕਸ਼ਨਾਂ ਦੇ ਵਿੱਚ ਮਿਲਿਆ ਜਦੋਂ ਓਰਬਾਨ ਪ੍ਰਧਾਨ ਮੰਤਰੀ ਵਜੋਂ ਚੁਣਿਆ ਜਾਂਦਾ। ਹੰਗਰੀ ਦੇ ਵਿੱਚ ਸਰਕਾਰ 4 ਸਾਲ ਦੀ ਹੁੰਦੀ ਹੈ ਅਤੇ 2002 ਦੇ ਵਿੱਚ ਦੁਬਾਰਾ ਇਲੈਕਸ਼ਨਸ ਹੁੰਦੇ ਨੇ, ਪਰ ਇਸ ਵਾਰ ਓਰਬਾਨ ਦੀ ਪਾਰਟੀ ਪਾਵਰ 'ਚ ਨਹੀਂ ਆਉਂਦੀ ਅਤੇ ਓਪੋਜੀਸ਼ਨ ਦੇ ਵਿੱਚ ਬਹਿੰਦੀ ਹੈ। 2002 ਦੀ ਹਾਰ ਤੋਂ ਬਾਅਦ 2006 ਦੇ ਵਿੱਚ ਇੱਕ ਵਾਰ ਫਿਰ ਤੋਂ ਓਰਬਾਨ ਨੂੰ ਹਾਰ ਦੇਖਣੀ ਪੈਂਦੀ ਹੈ। ਲੋਕ ਕਹਿੰਦੇ ਨੇ ਕਿ ਜੇ ਸੱਤਾ ਪਾਵਰ 'ਚ ਹੋਵੇ ਤਾਂ ਬੰਦੇ ਨੂੰ ਵਿਗਾੜ ਦਿੰਦੀ ਹੈ, ਲੇਕਿਨ ਓਰਬਾਨ ਦੇ ਮਾਮਲੇ 'ਚ ਇਹ ਪੁੱਠਾ ਸੀ। ਸੱਤਾ ਪਾਵਰ 'ਚ ਨਾ ਹੋਣ ਦੇ ਕਾਰਨ ਓਰਬਾਨ ਹੋਰ ਕੱਟੜਵਾਦੀ ਅਤੇ ਧਾਰਮਿਕ ਹੁੰਦਾ ਗਿਆ ਅਤੇ ਆਪਣੇ ਆਪ ਨੂੰ ਬਦਲਦਾ ਰਿਹਾ। 2008 ਦੇ ਵਿੱਚ ਜਦੋਂ ਸਾਰੇ ਸ਼ੇਅਰ ਮਾਰਕੀਟ ਤਹਿਸ ਮਹਿਸ ਸੀ, ਉਦੋਂ ਓਰਬਾਨ ਨੇ ਲੋਕਾਂ ਨੂੰ ਇੱਕ ਵਾਅਦਾ ਕੀਤਾ ਕਿ ਉਹ ਆਪਣੇ ਦੇਸ਼ ਦੀ ਪੂਰੀ ਰੱਖਿਆ ਕਰਨਗੇ ਅਤੇ ਆਰਥਿਕ ਮੰਦਹਾਲੀ ਨਹੀਂ ਆਉਣ ਦੇਣਗੇ, ਅਤੇ ਇਸ ਦਾ ਫਲ ਉਹਨਾਂ ਨੂੰ 2000 ਦੀ ਇਲੈਕਸ਼ਨਾਂ ਦੇ ਵਿੱਚ ਮਿਲਿਆ ਜਦੋਂ ਉਹ ਫਿਰ ਤੋਂ ਇੱਕ ਪ੍ਰਧਾਨ ਮੰਤਰੀ ਦੇ ਵਜੋਂ ਚੁਣੇ ਜਾਂਦੇ ਨੇ। 2010 ਦੀ ਇਲੈਕਸ਼ਨਾਂ ਤੋਂ ਬਾਅਦ ਹੁਣ 10 ਸਾਲ ਹੋ ਚੁੱਕੇ ਨੇ ਅਤੇ ਬੀਤੇ ਸਾਲਾਂ ਦੇ ਵਿੱਚ ਓਰਬਾਨ ਹੀ ਉੱਥੋਂ ਦੇ ਪ੍ਰਧਾਨ ਮੰਤਰੀ ਨੇ। ਹੁਣ ਤੱਕ ਓਰਬਾਨ ਨੇ ਬਹੁਤ ਸਾਰੇ ਕਾਨੂੰਨ ਬਦਲੇ ਅਤੇ ਨਵੇਂ ਕਾਨੂੰਨ ਬਣਾਏ, ਪਰ ਬੀਤੀ 30 ਮਾਰਚ ਨੂੰ ਉਹਨਾਂ ਨੇ ਆਪਣੇ ਦੇਸ਼ ਵਿੱਚੋਂ ਲੋਕਤੰਤਰ ਹੀ ਖਤਮ ਕਰਤਾ। ਪਿਛਲੇ 10 ਸਾਲਾਂ ਤੋਂ ਇਲੈਕਸ਼ਨਾਂ ਵੀ ਹੁੰਦੀਆਂ ਸੀ, ਪਰ ਓਰਬਾਨ ਦੀ ਜਿੱਤ ਪੱਕੀ ਸੀ।
ਓਪੋਜੀਸ਼ਨ ਵੀ ਸੀ ਪਰ ਆਵਾਜ਼ ਕੋਈ ਨਹੀਂ ਸੀ ਚੱਕਦਾ। ਅਦਾਲਤਾਂ ਅਤੇ ਮੀਡੀਆ ਨੂੰ ਵੀ ਉਰਵਨ ਨੇ ਪੈਸੇ ਦੇ ਜ਼ੋਰ 'ਤੇ ਖਰੀਦ ਲਿਆ ਅਤੇ ਇਸ ਕਰਕੇ ਉੱਥੋਂ ਦਾ ਮੀਡੀਆ ਵੀ ਬਸ ਹੁਣ ਸਰਕਾਰ ਦੀ ਵਾਹ ਵਾਹ ਹੀ ਕਰਦਾ। ਅਪ੍ਰੈਲ 2018 ਦੇ ਵਿੱਚ ਦ ਅਟਲਾਂਟਿਕ ਨੇ ਆਪਣੇ ਇੱਕ ਲੇਖ ਦੇ ਵਿੱਚ ਉਰਵਨ ਨੂੰ ਯੂਰੋਪੀਅਨ ਯੂਨੀਅਨ ਦਾ ਸਭ ਤੋਂ ਖਤਰਨਾਕ ਬੰਦਾ ਦੱਸਿਆ, ਪਰ ਕਿਹਨੂੰ ਪਤਾ ਸੀ ਕਿ ਉਹ ਵਾਰਨਿੰਗ ਅਸਲ ਦੇ ਵਿੱਚ ਸੱਚ ਹੋ ਜਾਊਗੀ। 30 ਮਾਰਚ ਨੂੰ ਹੰਗਰੀ ਨੇ ਉਰਵਨ ਨੂੰ ਸਾਰੀ ਪਾਵਰ ਦਿੱਤੀ ਅਤੇ ਬਹਾਨਾ ਬਣਾਇਆ ਕਰੋਨਾ ਨੂੰ, ਪਰ ਇਸ ਚੀਜ਼ ਦੇ ਉੱਤੇ ਯਕੀਨ ਕਿਸੇ ਨੂੰ ਵੀ ਨਹੀਂ। ਯੂਰੋਪੀਅਨ ਯੂਨੀਅਨ ਨੇ ਵਿਰੋਧ ਵੀ ਕੀਤਾ ਪਰ ਬੜੇ ਪਿਆਰ ਨਾਲ। ਇੱਕ ਲੈਟਰ 'ਚ ਈਯੂ ਨੇ ਆਪਣੇ 250 ਸ਼ਬਦਾਂ ਦੇ ਵਿੱਚ ਇੱਕ ਵਾਰ ਵੀ ਉਰਵਨ ਦਾ ਜ਼ਿਕਰ ਨਹੀਂ ਸੀ ਕੀਤਾ। ਯੂਰੋਪੀਅਨ ਐਂਟੀ ਫਰੌਡ ਆਫਿਸ ਨੇ ਹੰਗਰੀ ਦੇ ਸਰਕਾਰੀ ਦਫ਼ਤਰਾਂ 'ਚ ਧੋਖਾਧੜੀ ਅਤੇ ਕਰਪਸ਼ਨ ਦੀ ਗੱਲ ਕੀਤੀ ਪਰ ਉਸਦਾ ਵੀ ਕੋਈ ਅਸਰ ਨਹੀਂ ਹੋਇਆ। ਈਯੂ ਨੇ ਲੋਕਾਂ ਨੂੰ ਹੰਗਰੀ ਜਾਣ ਤੋਂ ਵੀ ਮਨ੍ਹਾ ਕੀਤਾ ਅਤੇ ਹੰਗਰੀ ਨੇ ਇੱਕ ਤਾਰ ਪੂਰੀ ਬਾਉਂਡਰੀ ਦੇ ਉੱਤੇ ਬੰਨ੍ਹ ਦਿੱਤੀ ਅਤੇ ਇਸੇ ਵਿਸ਼ੇ ਦੇ ਉੱਤੇ ਉਹਨਾਂ ਨੇ 2018 ਦੇ ਇਲੈਕਸ਼ਨ ਵੀ ਲੜੇ। ਈਯੂ ਉਰਵਨ ਦੇ ਉੱਤੇ ਇਸ ਲਈ ਵੀ ਉਂਗਲ ਨਹੀਂ ਚੁੱਕਦਾ ਕਿਉਂਕਿ ਉਰਵਨ ਹਰ ਕੰਮ ਇੱਕ ਕਾਨੂੰਨ ਬਣਾ ਕੇ ਕਰਦੇ ਨੇ, ਇਸ ਲਈ ਕੋਈ ਗੈਰ ਕਾਨੂੰਨੀ ਨਹੀਂ ਕਹਿ ਸਕਦਾ। ਜਵਾਨੀ ਦੇ ਵਿੱਚ ਤਾਨਾਸ਼ਾਹੀ ਬਦਮਾਸ਼ੀ ਦੇ ਖਿਲਾਫ਼ ਹੋਣ ਵਾਲਾ ਮੁੰਡਾ ਕਿਸ ਨੂੰ ਪਤਾ ਸੀ ਅੱਧ ਉਮਰੇ ਜਾ ਕੇ ਖੁਦ ਇੱਕ ਵੱਡਾ ਤਾਨਾਸ਼ਾਹ ਬਣ ਜਾਊਗਾ। ਉਰਵਨ ਆਪਣੇ ਆਪ ਨੂੰ ਇੰਨਾ ਗਰੀਬ ਦੱਸਦੇ ਸੀ ਕਿ ਉਹਨਾਂ ਨੇ ਕਿਹਾ ਕਿ 15 ਸਾਲ ਦੇ ਵਿੱਚ ਉਹ ਪਹਿਲੀ ਵਾਰ ਗਰਮ ਪਾਣੀ ਅਤੇ ਬੰਦ ਕਮਰੇ ਵਾਲੇ ਬਾਥਰੂਮ ਦੇ ਵਿੱਚ ਨਹਾਏ। ਅੱਜ ਦੇ ਸਮੇਂ ਦੇ ਵਿੱਚ ਉਹ ਇੱਕ ਅਰਬਪਤੀ ਨੇ ਅਤੇ ਕਈ ਲੋਕਾਂ ਮੁਤਾਬਿਕ ਉਹ ਹੰਗਰੀ ਦੇ ਸਭ ਤੋਂ ਅਮੀਰ ਬੰਦੇ ਨੇ।